चैनल मेहनती बच्चे ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਟੈਪ ਕਰੋ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਸੋ ਅੱਜ ਦੇ ਲੈਕਚਰ ਦੇ ਵਿੱਚ ਆਪਾਂ ਬਹੁਤ ਹੀ ਇੰਪੋਰਟੈਂਟ ਟੌਪਿਕ ਪੜ੍ਹਨ ਜਾ ਰਹੇ ਹਾਂ, ਉਹ ਹੈਗੇ ਆ ਪ੍ਰੈਪੋਜੀਸ਼ਨਸ। ਅੱਜ ਆਪਾਂ ਪ੍ਰੈਪੋਜੀਸ਼ਨਸ ਦੇ ਕੁਝ ਕੁਐਸਚਨਸ ਡਿਸਕਸ ਕਰਾਂਗੇ। ਠੀਕ ਹੈ, ਇਹ ਉਹ ਸਾਰੇ ਕੁਐਸਚਨਸ ਹੈ ਜਿਨ੍ਹਾਂ ਉੱਪਰ ਪੰਜਾਬ ਦੇ ਐਗਜ਼ਾਮਸ ਦੇ ਵਿੱਚ ਚਾਹੇ PPSC ਦਾ ਲਗਾ ਲਓ, PSSSB ਦਾ ਲਗਾ ਲਓ, ਪਟਵਾਰੀ ਹੋ ਗਿਆ, ਜਿਹੜੇ ਪੰਜਾਬ ਦੇ ਪੇਪਰ ਆਉਂਦੇ ਹੈ ਜੋ ਮੈਂ ਤੁਹਾਨੂੰ ਪ੍ਰੈਪੋਜੀਸ਼ਨ ਦੇ ਰਿਗਾਰਡਿੰਗ ਕਰਵਾਉਂਗੀ ਸੈਂਟੈਂਸਿਸ, ਉਹਨਾਂ ਦੇ ਵਿੱਚੋਂ ਹੀ ਆਉਣਗੇ। ਓਕੇ, ਤੁਹਾਨੂੰ ਕੋਈ ਵੀ ਪ੍ਰੈਪੋਜੀਸ਼ਨ ਦੇ ਲਈ ਰੂਲਸ ਵਗੈਰਾ ਰਟਣ ਦੀ ਜ਼ਰੂਰਤ ਨਹੀਂ ਪੈਣੀ। ਜੋ ਮੈਂ ਸੈਂਟੈਂਸਿਸ ਕਰਵਾਉਂਗੀ ਜਸਟ ਇਹਨਾਂ ਨੂੰ ਯਾਦ ਰੱਖ ਲਿਓ, ਤੁਹਾਡੇ ਲਈ ਇਨਫ ਹੈ। ਓਕੇ, ਸੋ ਅੱਜ ਦੀ ਡਿਸਕਸ਼ਨ ਨੂੰ ਸਟਾਰਟ ਕਰਦੇ ਹਾਂ। ਬਹੁਤ ਬੱਚਿਆਂ ਨੇ ਰਿਕੁਐਸਟ ਕੀਤੀ ਸੀ ਕਿ ਮੈਮ ਪਲੀਜ਼ ਇੰਗਲਿਸ਼ ਦੀ ਵੀਡੀਓ ਵੀ ਲਿਆਓ, ਸੋ ਉਹਨਾਂ ਦੀ ਰਿਕੁਐਸਟ 'ਤੇ ਅੱਜ ਇੰਗਲਿਸ਼ ਡਿਸਕਸ ਕਰਦੇ ਹਾਂ। ਓਕੇ, ਸੋ ਦੇਖੋ ਫਸਟ ਕੁਐਸਚਨ ਹੈ, ਮਾਈ ਫਾਦਰ ਡੀਲਸ ਵਿਦ ਗਾਰਮੈਂਟ। ਜਿਹੜੇ ਮੇਰੇ ਫਾਦਰ ਹੈ ਉਹ ਗਾਰਮੈਂਟਸ ਦਾ ਵਪਾਰ ਕਰਦੇ ਹੈ। ਠੀਕ ਹੈ, ਹੁਣ ਇੱਥੇ ਦੇਖੋ ਇਹ ਵਾਲੇ ਕੁਐਸਚਨ 'ਚ ਲਿਖਿਆ ਹੋਇਆ ਡੀਲਸ ਵਿਦ, ਅਤੇ ਨੈਕਸਟ ਪੜ੍ਹੋ ਆਈ ਕੈਨ ਨੋਟ ਡੀਲ ਫਰੋਮ ਯੂ। ਇੱਥੇ ਲਿਖਿਆ ਹੋਇਆ ਡੀਲ ਫਰੋਮ, ਮਤਲਬ ਕਿ ਮੈਂ ਤੇਰੇ ਨਾਲ ਡੀਲ ਨਹੀਂ ਕਰ ਸਕਦੀ। ਹੁਣ ਇੱਕ ਗੱਲ ਧਿਆਨ ਰੱਖਣੀ ਹੈ, ਅਗਰ ਆਪਣੇ ਕੋਲ ਆ ਜੇ ਡੀਲਸ ਪਲਸ ਇਨ, ਅਗਰ ਡੀਲ ਇਨ ਹੋਵੇ, ਡੀਲ ਇਨ ਮਤਲਬ ਹੁੰਦਾ ਹੈ ਵਪਾਰ ਕਰਨਾ। ਠੀਕ ਹੈ, ਸੋ ਜਿਹੜਾ ਫਸਟ ਹੈ ਮਾਈ ਫਾਦਰ ਡੀਲਸ ਵਿਦ ਗਾਰਮੈਂਟ, ਡੀਲਸ ਵਿਦ ਗਲਤ ਹੈ, ਇੱਥੇ ਵਿਦ ਦੀ ਬਜਾਏ ਕੀ ਆਊਗਾ ਡੀਲਸ ਇਨ। ਜਿਹੜੇ ਮੇਰੇ ਫਾਦਰ ਹੈ ਉਹ ਗਾਰਮੈਂਟਸ ਦਾ ਵਪਾਰ ਕਰਦੇ ਹੈ। ਓਕੇ, ਉਹ ਤੋਂ ਬਾਅਦ ਸੈਕਿੰਡ ਹੈ ਆਈ ਕੈਨ ਨੋਟ ਡੀਲ ਫਰੋਮ ਯੂ, ਮੈਂ ਤੇਰੇ ਨਾਲ ਡੀਲ ਨਹੀਂ ਕਰ ਸਕਦੀ। ਠੀਕ ਹੈ, ਇੱਥੇ ਕੀ ਆਊਗਾ, ਇੱਥੇ ਲੱਗੂਗਾ ਡੀਲ ਵਿਦ। ਠੀਕ ਹੈ, ਜਿਹੜਾ ਡੀਲ ਵਿਦ ਹੈ ਉਹ ਆਪਾਂ ਕਦੋਂ ਲਗਾਉਂਦੇ ਹਾਂ, ਉਹ ਆਪਾਂ ਇਹ ਦੱਸਣ ਦੇ ਲਈ ਲਗਾਉਂਦੇ ਹਾਂ ਕਿ ਮੈਂ ਇਹ ਵਿਅਕਤੀ ਦੇ ਨਾਲ ਜਾਂ ਵਸਤੂ ਦੇ ਨਾਲ ਨਿਪਟ ਨਹੀਂ ਸਕਦੀ। ਠੀਕ ਹੈ, ਡੀਲ ਵਿਦ ਦਾ ਮਤਲਬ ਕੀ ਹੋ ਗਿਆ, ਕਿਸੇ ਵਿਅਕਤੀ ਜਾਂ ਵਸਤੂ ਸੇ ਨਿਪਟਣਾ। ਨਿਪਟਣ ਦੀ ਗੱਲ ਕੀਤੀ ਜਾਵੇ ਤਾਂ ਡੀਲ ਵਿਦ ਲਗਾਉਣਾ ਹੈ, ਅਗਰ ਵਪਾਰ ਦੀ ਗੱਲ ਟ੍ਰੇਡ ਦੀ ਗੱਲ ਕੀਤੀ ਜਾਵੇ ਤਾਂ ਡੀਲ ਇਨ ਲਗਾਉਣਾ ਹੈ। ਓਕੇ, ਨੈਕਸਟ ਕੁਐਸਚਨ ਦੇਖੋ। ਨੈਕਸਟ ਆਪਣੇ ਕੋਲ ਕੀ ਹੈ ਕਿ ਜਿਹੜੀ ਬ੍ਰੈਡ ਹੈ ਉਹ ਆਟੇ ਦੀ ਬਣੀ ਹੁੰਦੀ ਹੈ, ਇੱਥੇ ਲਗਾਇਆ ਮੇਡ ਆਫ। ਨੈਕਸਟ ਕੁਐਸਚਨ 'ਚ ਕਿਹਾ ਉਹਨੇ ਕਿ ਜਿਹੜੇ ਸ਼ੂਜ਼ ਹੈ ਉਹ ਲੈਦਰ ਦੇ ਬਣੇ ਹੋਏ ਹੈ, ਅਤੇ ਇੱਥੇ ਲਗਾਇਆ ਮੇਡ ਫਰੋਮ। ਦੇਖੋ ਜਿਹੜੀ ਬ੍ਰੈਡ ਹੈ ਹੁਣ ਅਗਰ ਉਹ ਆਟੇ ਦੀ ਬਣੀ ਹੋਈ ਹੈ ਤਾਂ ਕੀ ਆਪਾਂ ਨੂੰ ਆਟਾ ਦਿਖਦਾ, ਨਹੀਂ ਦਿਖਦਾ ਨਾ। ਅਗਰ ਜਿਹੜਾ ਰॉ ਮਟੀਰੀਅਲ ਕਿਸੇ ਚੀਜ਼ ਨੂੰ ਬਣਾਉਣ ਦੇ ਲਈ ਯੂਜ਼ ਕੀਤਾ ਗਿਆ ਅਤੇ ਉਹ ਚੀਜ਼ ਦੀ ਜਦੋਂ ਫਾਈਨਲ ਸ਼ੇਪ ਆਪਾਂ ਨੂੰ ਦਿਖੀ, ਠੀਕ ਹੈ, ਉਹਦੇ ਵਿੱਚ ਉਹ ਰॉ ਮਟੀਰੀਅਲ ਦਾ ਕੁਛ ਨਾ ਦਿਖੇ, ਤਾਂ ਆਪਾਂ ਕੀ ਯੂਜ਼ ਕਰਾਂਗੇ ਮੇਡ ਫਰੋਮ। ਸੋ ਇੱਥੇ ਆਫ ਨਹੀਂ ਆਉਣਾ, ਉਰੇ ਕੀ ਆਊਗਾ ਮੇਡ ਫਰੋਮ। ਓਕੇ, ਨੈਕਸਟ ਕੀ ਹੈ, ਹੁਣ ਜਿਹੜੇ ਸ਼ੂਜ਼ ਹੁੰਦੇ ਆ ਲੈਦਰ ਦੇ, ਉਹਦੇ ਵਿੱਚ ਦਿਖਦਾ ਨਾ ਕਿ ਸ਼ੂਜ਼ ਲੈਦਰ ਦੇ ਬਣੇ ਹੋਏ ਨੇ, ਸੋ ਇੱਥੇ ਮੇਡ ਫਰੋਮ ਨਹੀਂ ਆਉਣਾ, ਉਰੇ ਕੀ ਆਊਗਾ ਮੇਡ ਆਫ। ਓਕੇ, ਆਈ ਹੋਪ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਮੇਡ ਫਰੋਮ ਉਦੋਂ ਯੂਜ਼ ਕਰਨਾ ਹੈ ਜਦੋਂ ਜਿਹੜਾ ਫਾਈਨਲ ਜਿਹੜਾ ਰॉ ਮਟੀਰੀਅਲ ਆਪਾਂ ਨੇ ਯੂਜ਼ ਕੀਤਾ ਹੈ, ਠੀਕ ਹੈ, ਅਤੇ ਜਿਹੜਾ ਆਪਣੇ ਕੋਲ ਫਾਈਨਲ ਪ੍ਰੋਡਕਟ ਆਇਆ ਹੈ ਉਹਦੇ ਵਿੱਚ ਉਹਦੀ ਬਦਲ ਜੇ ਉਹਦਾ ਰੂਪ, ਉਦੋਂ ਆਪਾਂ ਲਗਾਉਂਦੇ ਹਾਂ ਮੇਡ ਫਰੋਮ। ਅਤੇ ਮੇਡ ਆਫ ਕਦੋਂ ਲਗਾਉਣਾ ਹੈ, ਜੋ ਆਪਣੇ ਕੋਲ ਫਾਈਨਲ ਚੀਜ਼ ਆਈ ਹੈ ਉਹਦੇ ਵਿੱਚ ਆਪਾਂ ਨੂੰ ਰॉ ਮਟੀਰੀਅਲਸ ਦਾ ਰੂਪ ਵੀ ਦਿਖੇ। ਓਕੇ, ਉਹ ਤੋਂ ਬਾਅਦ ਨੈਕਸਟ ਹੈ ਕਿ ਡਰਿੰਕਿੰਗ ਹੈ ਜਿਹੜੀ ਉਹ ਇੰਜੂਰੀਅਸ ਹੈ ਫॉर ਹੈਲਥ। ਠੀਕ ਹੈ, ਇੰਜੂਰੀਅਸ ਫॉर ਹੈਲਥ ਲਿਖਿਆ ਹੋਇਆ ਹੈ, ਹੁਣ ਇੱਥੇ ਫॉर ਨਹੀਂ ਆਉਣਾ, ਇੱਥੇ ਆਊਗਾ ਟੂ। ਸਮੋਕਿੰਗ ਆ ਜੇ, ਡਰਿੰਕਿੰਗ ਆ ਜੇ, ਇਹਨਾਂ ਨਾਲ ਹਮੇਸ਼ਾ ਕੀ ਲਗਾਵਾਂਗੇ ਟੂ। ਠੀਕ ਹੈ, ਇੰਜੂਰੀਅਸ ਜਿੱਥੇ ਵਰਡ ਆ ਗਿਆ ਉਹਦੇ ਨਾਲ ਟੂ ਲਗਾਉਣਾ ਹੈ। ਇੰਜੂਰੀਅਸ ਟੂ ਦਾ ਮਤਲਬ ਕੀ ਹੋ ਗਿਆ ਕਿ ਕੇ लिए ਹਾਨੀਕਾਰਕ, ਕਿ ਜਿਹੜੀ ਡਰਿੰਕਿੰਗ ਹੈ ਉਹ ਸਿਹਤ के लिए ਹਾਨੀਕਾਰਕ। ਅਗਰ ਆਪਣੇ ਕੋਲ ਮਤਲਬ ਆ ਰਿਹਾ ਹੈ ਕੇ लिए ਹਾਨੀਕਾਰਕ, ਠੀਕ ਹੈ, ਕੇ लिए ਹਾਨੀਕਾਰਕ ਅਗਰ ਆਪਣੇ ਕੋਲ ਮਤਲਬ ਆ ਰਿਹਾ ਤਾਂ ਆਪਾਂ ਇੰਜੂਰੀਅਸ ਦੇ ਨਾਲ ਟੂ ਯੂਜ਼ ਕਰਾਂਗੇ। ਓਕੇ, ਇਹ ਮੈਂ ਦੁਬਾਰਾ ਲਿਖ ਦਿੰਦੀ ਹਾਂ, ਰਾਈਟਿੰਗ ਥੋੜੀ ਜ਼ਿਆਦਾ ਹੀ ਅੱਛੀ ਹੋ ਗਈ। के लिए ਹਾਨੀਕਾਰਕ। ਓਕੇ, ਉਹ ਤੋਂ ਬਾਅਦ ਨੈਕਸਟ ਕੁਐਸਚਨ ਦੇਖੋ, ਸ਼ੀ ਕੈਨ ਕੋਪ ਅਪ ਵਿਦ ਐਨੀ ਡਿਫੀਕਲਟ ਸਿਚੁਏਸ਼ਨ। ਉਹ ਕਿਸੇ ਵੀ ਡਿਫੀਕਲਟ ਸਿਚੁਏਸ਼ਨ ਦਾ ਸਾਹਮਣਾ ਕਰ ਸਕਦੀ ਹੈ। ਠੀਕ ਹੈ, ਹੁਣ ਉਰੇ ਕੀ ਗਲਤੀ ਹੈ, ਉਰੇ ਕੋਪ ਅਪ ਵਿਦ ਨੂੰ ਧਿਆਨ ਨਾਲ ਦੇਖੋ, ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ।
ठीक है। हो सकता तुहानूं आने वाले एग्जाम दे विच भी क्वेश्चन मिल जाए, ਜਿਹੜੇ ਬੱਚੇ SSC बैंकिंग ਦਾ पेपर ਦਿੰਦੇ ਉਹਨਾਂ ਨੂੰ ਪਤਾ ਹੈ ਕਿ ਇਹ क्वेश्चन ਆਉਂਦਾ है। सो ਜਦੋਂ ਵੀ ਆਪਣੇ ਕੋਲ ਕੋਪ ਅਪ ਵਿਦ ਲਿਖਿਆ ਹੋਵੇ ਗਲਤ ਹੈ, ਕੋਪ ਦੇ ਨਾਲ ਹਮੇਸ਼ਾ ਹੁੰਦਾ ਹੈ ਵਿਦ, ਅਪ ਨਹੀਂ ਆਉਂਦਾ। ਓਕੇ, ਤੇ ਹਮੇਸ਼ਾ ਇਹ क्वेश्चन ਪਾ ਕੇ ਕੋਪ ਅਪ ਵਿਦ ਲਿਖ ਦਿੰਦੇ ਆ, ਜਾਂ ਕਈ ਵਾਰ क्वेश्चन 'ਚ ਪਾ ਦਾਂਗੇ ਸ਼ੀ ਕੈਨ ਕੋਪ ਅਪ ਐਨੀ ਡਿਫਿਕਲਟ ਸਿਚੁਏਸ਼ਨ ਵਿਦ, ਲਗਾਉਣਗੇ ਨਹੀਂ। ਤੁਹਾਨੂੰ ਇਹ ਯਾਦ ਰੱਖਣਾ ਹੈ ਕਿ ਕੋਪ ਦੇ ਨਾਲ ਹਮੇਸ਼ਾ ਕੀ ਆਊਗਾ, ਵਿਦ। ਕੋਪ ਵਿਦ ਦਾ ਮਤਲਬ ਕੀ ਹੋ ਗਿਆ, ਕੋਪ ਵਿਦ ਦਾ ਮਤਲਬ ਹੁੰਦਾ ਹੈ ਨਿਪਟਣਾ, ਯਾਨੀ ਕਿ ਹੈਂਡਲ ਕਰਨਾ। ठीक है, वो किसी भी डिफिकल्ट सिचुएशन ਨੂੰ हैंडल कर सकती है, ਇਹਦਾ मतलब लिख लो टू हैंडल। ओके, नेक्स्ट क्वेश्चन देखते हैं। देखो, हिज पेरेंट्स डिपेंड अपॉन हिम, ਜਿਹੜੇ ਉਹਦੇ पेरेंट्स है वो ਉਹਤੇ डिपेंड करते हैं। ਹੁਣ ਇਹ ਵਾਲੇ सेंटेंस 'ਚ भी डिपेंड अपॉन है। नेक्स्ट देखो, आई डिपेंड अपॉन दिस बुक फॉर इंग्लिश। जिमें सपोज मेरा इंग्लिश का एग्जाम है तो मैं ये वाली बुक ते डिपेंड है इंग्लिश के लिए। ठीक है, ਹੁਣ देखो ਜਦੋਂ ਵੀ डिपेंड ਦਾ मतलब ਇਹ ਹੋਵੇ ਕਿ ਆਪਾਂ ਕਿਸੇ ਚੀਜ਼ ਦੇ ਉੱਪਰ डिपेंडेंट है, ओके, ਉਦੋਂ ਆਪਾਂ ਕੀ ਲਗਾਉਂਦੇ ਆ, ਜਦੋਂ ਵੀ ਆਪਣੇ ਕੋਲ मीनस मतलब ਇਹ ਆ ਗਿਆ ਕਿ ਆਪਾਂ ਕਿਸੇ ਚੀਜ਼ ਦੇ ਉੱਪਰ ਨਿਰਭਰ ਕਰਦੇ ਆ। ठीक है, हिंदी 'ਚ ਕਹੀਏ ਨਿਰਭਰ ਕਰਦੇ ਆ, ਤਾਂ ਉਹਦੇ ਨਾਲ ਹਮੇਸ਼ਾ ਆਪਾਂ ਕੀ ਲਗਾਉਂਦੇ ਆ, डिपेंड ऑन। डिपेंड ऑन ਦਾ मतलब ਹੁੰਦਾ ਹੈ ਨਿਰਭਰ ਕਰਨਾ। ਜਿਹੜਾ डिपेंड अपॉन है ਉਹ ਉਦੋਂ लगता है ਜਦੋਂ ਆਪਣੇ ਕੋਲ कोई चीज़ ਤਾਂ ਹੋਊਗੀ, ਜਦੋਂ ਆਪਣੇ ਕੋਲ ਇਹ ਦਿੱਤਾ ਹੋਵੇ ਕਿ कोई चीज़ ਤਾਂ ਹੋਊਗੀ अगर ਇਹ चीज़ ਹੋਈ, मतलब कोई कंडीशन ਦਿੱਤੀ ਜਾਵੇ। ਜਿਵੇਂ ਕਿ ਆਪਾਂ ਨੈਕਸਟ ਕੁਐਸਚਨ ਦੇਖਦੇ ਹਾਂ, ਇਹਦੇ ਵਿੱਚ ਆਈ ਹੋਪ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਜਿਹੜੇ ਉਹਦੇ ਪੇਰੈਂਟਸ ਹੈ ਉਹਦੇ ਉੱਪਰ ਡਿਪੈਂਡ ਕਰਦੇ ਆ ਨਾ। ਸੋ ਅਗਰ ਕੋਈ ਵੀ ਚੀਜ਼ ਕਿਸੇ ਵਿਅਕਤੀ ਤੇ ਜਾਂ ਕਿਸੇ ਵਸਤੂ ਤੇ ਡਿਪੈਂਡ ਕਰੇ, ਠੀਕ ਹੈ, ਜਿਵੇਂ ਮੇਰਾ ਮੈਂ ਡਿਪੈਂਡ ਕਰਦੀ ਹਾਂ ਬੁੱਕ ਤੇ, ਇੱਥੇ ਬੁੱਕ ਕੀ ਹੈ, ਕੋਈ ਥਿੰਗ ਹੈ। ठीक है, ਜਿਹੜੇ ਉਹਦੇ ਪੇਰੈਂਟਸ ਹੈ ਉਹ ਡਿਪੈਂਡ ਕਰਦੇ ਆ ਉਹਦੇ ਉੱਪਰ। ਸੋ ਇੱਥੇ ਕੀ ਉਹ ਕਿਸੇ ਪਰਸਨ ਦੇ ਉੱਪਰ ਡਿਪੈਂਡ ਕਰ ਰਹੇ ਆ। ਅਗਰ ਡਿਪੈਂਡ ਕਰਨ ਦਾ ਮਤਲਬ ਕੀ ਹੋ ਗਿਆ ਕਿ ਨਿਰਭਰ ਕਰਨਾ, ਤਾਂ ਹਮੇਸ਼ਾ ਕੀ ਲਗਾਵਾਂਗੇ ਆਪਾਂ, ਡਿਪੈਂਡ ਔਨ। ਤਾਂ ਇੱਥੇ ਵੀ ਔਨ ਲੱਗੂਗਾ, ਉਰੇ ਵੀ ਔਨ ਲੱਗੂਗਾ। ਹੁਣ ਅਪੋਨ ਵਾਲੀ ਦੇਖੋ ਐਗਜ਼ਾਮਪਲ, ਮਾਈ ਕਮਿੰਗ ਡਿਪੈਂਡਸ ਔਨ ਵੈਦਰ ਆਈ ਗੈਟ ਅ ਟਿਕਟ ਟੂ ਕੈਲਕਟਾ ਔਰ ਨੋਟ। ਹੁਣ ਇਹਦੇ ਵਿੱਚ ਕੀ ਕਿਹਾ ਗਿਆ ਹੈ ਕਿ ਮੇਰਾ ਆਉਣਾ ਇਸ ਚੀਜ਼ ਦੇ ਉੱਪਰ ਨਿਰਭਰ ਕਰਦਾ ਹੈ ਕਿ ਮੈਨੂੰ ਕੈਲਕਟਾ ਦੇ ਲਈ ਟਿਕਟ ਮਿਲੂਗੀ ਕਿ ਨਹੀਂ। ਮੇਰਾ ਆਉਣਾ ਕਿਹਦੇ ਉੱਪਰ ਡਿਪੈਂਡ ਕਰ ਰਿਹਾ ਹੈ, ਟਿਕਟ ਮਿਲਣ 'ਤੇ ਜਾਂ ਨਹੀਂ ਮਿਲਣ 'ਤੇ। ਮਤਲਬ ਇਹ ਮੇਰੇ ਕੋਲ ਕੀ ਦਿੱਤੀ ਹੋਈ, ਕੰਡੀਸ਼ਨ ਦਿੱਤੀ ਹੋਈ ਹੈ। ਸੋ ਇੱਥੇ ਡਿਪੈਂਡਸ ਔਨ ਨਹੀਂ ਆਉਣਾ, ਇੱਥੇ ਕੀ ਆਊਗਾ, ਅਪੋਨ। आई होप ਤੁਹਾਨੂੰ समझ आ गया होगा। और तो बाद नेक्स्ट सेंटेंस देखो, डिस्पाइट ऑफ वर्किंग हार्ड ही फेल्ड। डिस्पाइट ऑफ का मतलब की हो गया, देखो हुण इत्थे पहला एक चीज़ समझो, एक हुंदा अपने कोल डिस्पाइट इज इक्वल टू इन स्पाइट ऑफ। ठीक है, मतलब अगर आप डिस्पाइट लिखना है तो अकेला लिखांगे, अगर आप इन स्पाइट लिख रहे हैं तो ऑफ ना लाऊगा। ठीक है, हुण इन्हां दोनों का मतलब की होया, इन्हां दोनों का मतलब होया के बावजूद। ठीक है, कि उन्हें ਉਹਦੇ ਇੰਨੇ हार्ड वर्क करन दे बावजूद वो फेल हो गया। ओके, सो मैंने की दस्सिया कि डिस्पाइट दे नाल ऑफ नहीं लगना। अगर अपने कोल ऑफ लगाना है अपने तो इत्थे इन स्पाइट लिखना पऊगा। डिस्पाइट ऑफ गलत है, इन स्पाइट ऑफ सही है। दोनों का मतलब क्या है, के बावजूद, ਉਹਦੇ हार्ड वर्क के बावजूद वो फेल हो गया। ओके, सो नैक्सट ये भी बहुत इंपॉर्टेंट है, बहुत क्वेश्चन, बहुत पेपरां 'ਚ क्वेश्चन आंदा है। नैक्सट देखो, ही सैट बिसाइड्स मी, वो मेरे बगल च बैठा है। ਜਿਹੜਾ देखो ये वैसे थोड़े ज़्यादातर सुनिया ही होगा सारा ने, बिसाइड्स ते बिसाइड इन्हां दोनों च फर्क की है। अगर बिसाइड्स है, बिसाइड्स मतलब हुंदा इन एडिशन टू, के इलावा, कि मेरे कोल ये चीज़ है तो ये तो इलावा मेरे कोल ये चीज़ भी है। सो इनू याद करन दा तरीका एस है कि एक चीज़ हैगी है ते नाल दूजी भी है। ठीक है, जिवें ये वाली एग्जाम्पल देखो, बिसाइड बीइंग अ काउवार्ड ही इज़ फिकल माइंडिड टू, कि ਉਹ ਇੱਕ ਤਾਂ ਕਾਊਵਰਡ ਹੈ ਨਾਲ ਫਿਕਲ ਮਾਈਂਡਡ ਹੈ, ਕਿ ਸਾਰਾ ਦਿਨ ਕਨਫਿਊਜ਼ ਹੋਇਆ ਰਹਿੰਦਾ ਹੈ। ਠੀਕ ਹੈ, ਮਤਲਬ ਉਹਦੀਆਂ ਦੋ ਚੀਜ਼ਾਂ ਦੱਸਤੀਆਂ। ਸੋ ਜਿੱਥੇ ਦੋ ਚੀਜ਼ਾਂ ਦੱਸੀਆਂ ਉੱਥੇ ਆਪਣੇ ਕੋਲ ਕੀ ਆਊਗਾ, ਬਿਸਾਈਡਸ। ਉਹ ਤੋਂ ਬਾਅਦ ਹੀ ਸੈਟ ਬਿਸਾਈਡ ਮੀ, ਕਿ ਉਹ ਮੇਰੀ ਬਗਲ 'ਚ ਬੈਠਾ ਹੈ। ਅਗਰ ਬਗਲ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਕੀ ਲਗਾਉਂਦੇ ਆਪਾਂ, ਬਿਸਾਈਡ। मतलब बिसाइड ਹੁੰਦਾ बाय द साइड ऑफ, कि मेरी साइड ते बैठा है। ठीक है, के बगल में, ਇਹਦਾ मतलब ਹੁੰਦਾ के बगल में। बिसाइड्स का मतलब की हो गया, के अलावा, कि ये तो इलावा, कि वो एक तो डरपोक है, वो तो इलावा वो फिकल माइंडेड भी है।
ठीक है। ਇਹਦੇ ਵਿੱਚ ਕੀ ਮਤਲਬ ਹੋਇਆ ਕਿ ਉਹ ਮੇਰੇ ਬਗਲ 'ਚ ਬੈਠਾ ਹੈ। आई होप ਤੁਹਾਨੂੰ ਦੋਨਾਂ ਦਾ डिफरेंस समझ आ गया होगा। सो नैक्सट देखो, ये भी बहुत इंपॉर्टेंट है, आम आते हैं क्वेश्चन ही पेपर 'ਚ। ਉਹ ਤੋਂ ਬਾਅਦ ਨੈਕਸਟ ਹੈ, ਹੀ ਡਿਸਟਰੀਬਿਊਟਿਡ ਦ ਸਵੀਟਸ ਬਿਟਵੀਨ ਦ ਸਟੂਡੈਂਟਸ ਆਫ ਦ ਸਕੂਲ। ਉਹਨੇ ਸਵੀਟਸ ਨੂੰ ਵੰਡਤਾ ਸਕੂਲ ਦੇ ਬੱਚਿਆਂ ਦੇ ਵਿੱਚ। ਹੁਣ ਆਪਾਂ ਨੂੰ ਨਹੀਂ ਪਤਾ ਕਿੰਨੇ ਬੱਚੇ ਹੈ, ਜਿਹੜਾ ਬਿਟਵੀਨ ਹੈ ਉਹ ਦੋ ਲਈ ਯੂਜ਼ ਹੁੰਦਾ ਹੈ। ਸੋ ਇੱਥੇ ਬਿਟਵੀਨ ਯੂਜ਼ ਕਰਨਾ ਗਲਤ ਹੈ, ਇੱਥੇ ਕੀ ਆਊਗਾ ਅਮੰਗ। ਠੀਕ ਹੈ। ਉਹ ਤੋਂ ਬਾਅਦ ਨੈਕਸਟ ਆਪਣੇ ਕੋਲ ਕੀ ਕੁਐਸਚਨ ਹੈ, ਬਾਇਲੇਟਰਲ ਟਾਕਸ ਵਿਲ ਸ਼ੋਰਲੀ ਇੰਪਰੂਵ ਦ ਰਿਲੇਸ਼ਨ ਅਮੰਗ ਇੰਡੀਆ ਐਂਡ ਪਾਕਿਸਤਾਨ। ਕਿ ਬਾਇਲੇਟਰਲ ਟਾਕਸ ਜਿਹੜੇ ਹੁੰਦੇ ਆ ਉਹ ਕਿਸੇ ਦੋ ਜਾਣਿਆਂ ਦੇ ਵਿੱਚ ਹੁੰਦੀਆਂ। ਠੀਕ ਹੈ, ਕਿ ਜਿਹੜੇ ਬਾਇਲੇਟਰਲ ਟਾਕਸ ਹੈ, ਆਪਸੀ ਟਾਕਸ ਹੈ ਦੋ ਜਾਣਿਆਂ ਦੇ ਵਿੱਚ, ਉਹ ਰਿਲੇਸ਼ਨ ਨੂੰ ਇੰਪਰੂਵ ਕਰਾਂਗੇ ਇੰਡੀਆ ਤੇ ਪਾਕਿਸਤਾਨ। ਹੁਣ ਉਰੇ ਦੋ ਜਾਣਿਆਂ ਦੀ ਗੱਲ ਹੋ ਰਹੀ ਹੈ, ਇੰਡੀਆ ਪਾਕਿਸਤਾਨ, ਤੇ ਬਾਇਲੇਟਰਲ ਟਾਕਸ ਵੀ ਲਿਖਿਆ ਹੋਇਆ ਹੈ। ਸੋ ਇੱਥੇ ਅਮੰਗ ਯੂਜ਼ ਨਹੀਂ ਕਰਾਂਗੇ, ਇੱਥੇ ਕੀ ਯੂਜ਼ ਕਰਾਂਗੇ ਬਿਟਵੀਨ। ਜਿਹੜਾ ਬਿਟਵੀਨ ਹੈ ਉਹ ਦੋ ਜਾਣਿਆਂ ਲਈ ਯੂਜ਼ ਕਰਦੇ ਆ, ਦੋ ਤੋਂ ਜ਼ਿਆਦਾ ਦੀ ਗੱਲ ਕੀਤੀ ਜਾਵੇ ਤਾਂ ਅਮੰਗ। ਹੁਣ ਉਰੇ ਆਪਾਂ ਨੂੰ ਪਤਾ ਨਹੀਂ ਕਿੰਨੇ ਸਟੂਡੈਂਟਸ ਹੈ, ਸੋ ਅਮੰਗ ਯੂਜ਼ ਕਰਾਂਗੇ। ਓਕੇ, ਆਈ ਹੋਪ ਤੁਹਾਨੂੰ ਸਮਝ ਲੱਗ ਗਿਆ ਹੋਊਗਾ। ਨੈਕਸਟ ਕੁਐਸਚਨ ਦੇਖੋ, ਡੋਂਟ ਇੰਟਰਸਟ ਮੀ ਬਾਏ ਦੀਜ਼ ਮੈਨੀ ਰਿਸਪੋਂਸੀਬਿਲਿਟੀਜ਼। ਮੈਨੂੰ ਇੰਨੀਆਂ ਜ਼ਿਆਦਾ ਰਿਸਪੋਂਸੀਬਿਲਿਟੀਜ਼ ਨਾ ਸੌਂਪੋ। ਇੰਟਰਸਟ ਦਾ ਮਤਲਬ ਕੀ ਹੁੰਦਾ ਹੈ, ਸੌਂਪਣਾ। ਮੈਨੂੰ ਇੰਨੀਆਂ ਜ਼ਿਆਦਾ ਰਿਸਪੋਂਸੀਬਿਲਿਟੀਜ਼ ਨਾ ਸੌਂਪੋ। ਠੀਕ ਹੈ। ਹੁਣ ਇਹਦੇ ਵਿੱਚ ਤੁਹਾਨੂੰ ਯਾਦ ਰੱਖਣਾ ਹੈ ਕਿ ਅਗਰ ਵਰਡ ਇੰਟਰਸਟ ਆਵੇ, ਇਹ ਆਈ ਥਿੰਕ ਕੁਐਸਚਨ ਵੀ ਆਇਆ ਹੋਇਆ ਪੇਪਰ 'ਚ, ਅਗਰ ਵਰਡ ਇੰਟਰਸਟ ਯੂਜ਼ ਹੋ ਗਿਆ, ਇੰਟਰਸਟ ਦੇ ਨਾਲ ਹਮੇਸ਼ਾ ਕੀਵਰਡ ਕੀ ਯੂਜ਼ ਹੁੰਦਾ ਹੈ, ਪ੍ਰੈਪੋਜੀਸ਼ਨ ਕੀ ਯੂਜ਼ ਹੁੰਦੀ ਹੈ, ਵਿਦ। ਇਹਨੂੰ ਲਰਨ ਕਰਨਾ ਹੈ। ਸੋ ਡੋਂਟ ਇੰਟਰਸਟ ਮੀ ਬਾਏ ਨਹੀਂ ਆਣਾ, ਵਿਦ ਦੀਜ਼ ਮੈਨੀ ਰਿਸਪੋਂਸੀਬਿਲਿਟੀਜ਼। ਓਕੇ, ਸੋ ਨੈਕਸਟ ਕੁਐਸਚਨ ਦੇਖਦੇ ਹਾਂ। ਦੇਖੋ, ਆਰ ਯੂ ਐਂਗਰੀ ਐਟ ਮੀ, ਇੱਥੇ ਕੀ ਲਿਖਿਆ ਹੋਇਆ ਹੈ, ਐਂਗਰੀ ਐਟ ਮੀ, ਤੇ ਦੂਸਰੇ 'ਚ ਹੈ ਆਈ ਐਮ ਐਂਗਰੀ ਵਿਦ ਯੋਰ ਬਿਹੇਵੀਅਰ। ਦੇਖੋ ਹੁਣ ਇੱਕ ਹੁੰਦਾ ਐਂਗਰੀ ਐਟ, ਇੱਕ ਹੁੰਦਾ ਐਂਗਰੀ ਵਿਦ। ਜਦੋਂ ਵੀ ਆਪਾਂ ਐਂਗਰੀ ਦੇ ਨਾਲ ਵਿਦ ਲਗਾਉਂਦੇ ਹਾਂ ਤਾਂ ਆਪਣੇ ਕੋਲ ਅੱਗੇ ਕੌਣ ਹੋਊਗਾ, ਕੋਈ ਪਰਸਨ ਹੋਊਗਾ। ਠੀਕ ਹੈ, ਕਿ ਤੂੰ ਮੇਰੇ ਤੋਂ ਐਂਗਰੀ ਹੈ, ਸੋ ਇੱਥੇ ਦੋ ਪਰਸਨਸ ਦੀ ਗੱਲ ਹੋ ਰਹੀ ਹੈ ਤਾਂ ਐਂਗਰੀ ਵਿਦ ਆਊਗਾ। ਠੀਕ ਹੈ, ਇੱਥੇ ਐਟ ਨਹੀਂ ਆਊਗਾ, ਐਂਗਰੀ ਵਿਦ। ਉਹ ਤੋਂ ਬਾਅਦ ਨੈਕਸਟ ਦੇਖੋ, आई एम एंग्री विद योर बिहेवियर। मैं तुम्हारे बिहेवियर के साथ एंग्री हूँ। बिहेवियर कोई पर्सन थोड़ी है, एक तरीके की चीज़ होगी। ओके, सो एंग्री विद नहीं आना, एंग्री एट। अगर आप किसी चीज़ की गल करिए, ठीक है, तो एंग्री एट यूज़ होगा। अगर आप किसी बंदे दे नाल गल कर रहे हैं तो एंग्री विद होगा। ओके, ये भी कॉमन क्वेश्चन है, ध्यान रखियो। उस तो बाद नैक्सट क्वेश्चन देखो, ही विल नॉट लिसन वट यू से। देखो ਜਦੋਂ ਵੀ ਵਰਡ ਆਪਣੇ ਕੋਲ ਲਿਸਨ ਯੂਜ਼ ਹੋ ਜਾਏ, ਕਹਿੰਦਾ ਉਹ ਨਹੀਂ ਸੁਣੂਗਾ ਤੁਸੀਂ ਜੋ ਵੀ ਕਹਿ ਰਹੇ ਹੋ। ਓਕੇ, ਸੋ ਲਿਸਨ ਦੇ ਨਾਲ ਹਮੇਸ਼ਾ ਆਊਗਾ ਟੂ। ਹੀ ਵਿਲ ਨॉट ਲਿਸਨ ਟੂ, ਉਹ ਨਹੀਂ ਸੁਣੂਗਾ ਜੋ ਵੀ ਤੁਸੀਂ ਕਹਿ ਰਹੇ ਹੋ। ਓਕੇ, ਸੋ ਲਿਸਨ ਦੇ ਨਾਲ ਟੂ। ਅਗਲਾ ਦੇਖੋ, ਦ ਸੌਂਗਸ ਆਫ ਦ ਓਲਡ ਮੂਵੀਜ਼ ਆਰ ਵਰਥ ਲਿਸਨਿੰਗ ਟੂ। ਜਿਹੜੇ ਪੁਰਾਣੀ मूवीज़ दे सॉन्ग हैं वो सुनन लायक है। सो अगर वर्थ लिसनिंग यूज़ हो जाए, ठीक है, वर्थ लिसनिंग मतलब सुनन लायक। अगर वर्थ लिसनिंग यूज़ होवे तो टू यूज़ नहीं करना, अगर कल्ला लिसन आया है तो टू यूज़ करांगे। ओके, सो ये माइनर जो डिफरेंस है पर ध्यान रखना है। और तो बाद नैक्सट देखो, नो बॉडी डिनाइज दैट माई आइडियाज़ आर डिफरेंट दैन योर्स। देखो जो भी आप डिफरेंट यूज़ करते हैं ਤਾਂ ਡਿਫਰੈਂਟ ਦੇ ਨਾਲ ਦੈਨ ਯੂਜ਼ ਨਹੀਂ ਹੁੰਦਾ, ਡਿਫਰੈਂਟ ਦੇ ਨਾਲ ਕੀ ਹੋਊਗਾ, ਫਰੋਮ। ਓਕੇ, ਡਿਫਰੈਂਟ ਦੇ ਨਾਲ ਫਰੋਮ ਯੂਜ਼ ਹੋਊਗਾ। ਓਕੇ, ਸੋ ਅੱਜ ਦੇ ਲੈਕਚਰ 'ਚ ਆਪਾਂ ਨੇ ਬੇਸਿਕ ਪ੍ਰੈਪੋਜੀਸ਼ਨਸ ਦੇ ਨਾਲ ਰਿਗਾਰਡਿੰਗ ਜੋ ਸੈਂਟੈਂਸਿਸ ਹੈ ਉਹ ਦੇਖੇ। ਓਕੇ, ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੂਗੀ ਤਾਂ ਪਲੀਜ਼ ਕਮੈਂਟ ਕਰਿਓ ਤਾਂ ਕਿ ਮੈਨੂੰ ਪਤਾ ਲੱਗੇ ਕਿ ਹਾਂ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗ ਰਹੀ ਹੈ ਅਤੇ ਮੈਂ ਐਸੀ ਵੀਡੀਓਜ਼ ਤੁਹਾਡੇ ਲਈ ਹੋਰ ਲੈ ਕੇ ਆਵਾਂ। ਸੋ ਅੱਜ ਲਈ ਇੰਨਾ ਹੀ। थैंक यू सो मच। नैक्सट वीडियो मिलते हैं।